जिहड़ी हालत नाल मैं पहुंचा मैनू पता है और सब तो पहले मैं ही पहुंचा तकरीबन 9:30 सुबह। एक तो सुई तजावज कर चुकी अजे पिछे खिताब दे लाजवाब बाकी एक नाथ जनाबे मेरे बरादर मुकर्रम कारी मोहम्मद उमर सईद साहिब उन्होंने नाथ भी बाकी साढ़े इलाके च की मिसाल है थोड़े च भी होगी गंजी धोवे की नपीड़े की हम मसला ये भी दरपेश है। बहरहाल सफर किया है कुछ ना कुछ तो सुनाना है बंदाज़े शायरी हजरत साहब नाल मेरी पहली मुलाकात है किबला मुफ्ती साहब नाल लेकिन गायबाना इन्होंने मेरी बड़ी जबरदस्त मुलाकात है मैं इन्होंने रद्दे रफ़ी दैन ते किताब जा पढ़िया। खुशबू को गुलिस्तां से निकाला नहीं जाता, खुशबू को गुलिस्तां से निकाला नहीं जाता, नफरत से मोहब्बत को खरीदा नहीं जाता। मेरा भाई छेड़ नहीं यार, एक जगह कर दे बस तेरा दे एक जगह कर बस ऐसे ठीक है सोना चलता पे। खुशबू को गुलिस्तां से निकाला नहीं जाता, नफरत से मोहब्बत को खरीदा नहीं जाता। जब तक ना अजां हो कोई मस्जिद नहीं खुलती, जब तक ना सवेरा हो अंधेरा नहीं जाता। ये सोच के बैठे रहो सरकार के दर पर जन्नत को कहीं और से रास्ता नहीं जाता। ये सोच के बैठे रहो सरकार के दर पर जन्नत को कहीं और से रास्ता नहीं जाता। हर शख्स किसी नाम से मंसूब है लेकिन हर नाम को इस शान से चूमा नहीं जाता। हर शख्स किसी नाम से मंसूब है लेकिन हर नाम को इस शान से चूमा नहीं जाता। सरकार के लंगर की है तासीर ये ना सिर, गैरों का मेरे मुंह में नवाला नहीं जाता। गैरों का मेरे मुंह में भाई मैंने मेहनत करनी को नहीं सुबह लाख को जना को अपना फायदा करना है किसे साडा जो होता पैसे इतना पड़ते पे ना को तो तुम्हारी की सुबह तक मैं तो इन को नहीं करना दोनों ना। सरकार के लंगर की है तासीर ये ना सिर, गैरों का मेरे मुंह में शेर सुन रहा। पहले उर्दू दे दो चार शेर मेरी आदत है कि मेरे नबी को शान मिली है, मेरे नबी को शान मिली है सबसे बड़ी, इतनी बड़ी है, इतनी बड़ी है सबसे बड़ी। मेरे नबी को शान मिली है सबसे बड़ी, इतनी बड़ी है मेरे रात हो जाए, इतनी बड़ी है सबसे बड़ी, सबसे बड़ेगी ना सिर। देखो कुरान में सबसे बड़े ने दात कही है सबसे बड़ी, सबसे बड़े ने नात पड़ी है। रंगे गए जो इश्क दे रंग अंदर, रूमी जामी अवैस जुनैद हो गए और ओदी शान दा सिरा दा कोई लफा पैदा हो के गई ना पैद हो गए। और जिन्ना उसने मोहम्मद की छलक रखी सारी जिंदगी वास्ते कैद हो गए। नासिर शाह नहीं सोने दी शान मुक्की ऐ वेख लिखदियां लिखदियां बाल सफेद हो गए।
ਸ਼ਾਦੀ ਸੋਨੇ ਦੀ ਸ਼ਾਨ ਮੁੱਕੀ ਲਿਖਦੇ ਆ ਬੋਲੋ ਮਰੋ ਲਿਖਦੇ ਆ ਕਿਉਂਕਿ ਤੂੰ ਝੂਠਾ ਹੈ ਤੂੰ ਰੱਬ ਦੀ ਸ਼ਾਦੀ ਖਿਦਮਤ ਪੇਸ਼ ਕਰਨਾ ਕਥਾ ਪਰ ਕਹਿੰਦਾ ਤੁਹਾਨੂੰ ਪਿਆ ਤੂੰ ਝੂਠਾ ਹੈ ਜਾਂ ਸੱਚਾ ਹੈ ਤੂੰ ਝੂਠਾ ਹੈ ਜਾਂ ਸੱਚਾ ਹੈ ਅਜੇ ਬੜਾ ਅਕਲ ਦਾ ਕੱਚਾ ਹੈ ਅੱਜੀ ਬਰੀਲ ਨਹੀਂ ਸਮਝਾਇਆ ਕਾ ਨੂੰ ਤੂੰ ਤੇ ਨਾਸਰ ਕਾਲ ਦਾ ਬੱਚਾ ਹੈ ਤੂੰ ਝੂਠਾ ਹੈ ਜਾਂ ਸੱਚਾ ਹੈ ਅਜੇ ਬੜਾ ਅਕਲ ਦਾ ਕੱਚਾ ਹੈ ਜਿਬਰੀਲ ਨਹੀਂ ਸਮਝਾਇਆ ਕਾ ਨੂੰ ਤੂੰ ਤੇ ਨਾਸਰ ਕਾਲ ਦਾ ਜ਼ੋਰ ਨਾਲ ਬੋਲੋ ਤੂੰ ਤੇ ਨਾਸਰ ਕਾਲ ਦਾ ਆਏ ਨੇ ਨਾ ਪਾਈ ਨੀਜਾ ਸਭ ਨੂੰ ਕਤਰਾਈ ਕੰਨੀ ਜਾ ਐਨੇ ਨਾ ਪਾਈ ਅੰਨੀ ਜਾ ਸਭ ਤੋਂ ਕਤਰਾਈ ਕੰਨੀ ਜਾ ਉਹ ਤੈਨੂੰ ਹਰ ਕੋਈ ਮੰਨ ਜਾਵੇਗਾ ਤੂੰ ਸਿਰਫ ਹਜ਼ੂਰ ਨੂੰ ਮੰਨੀ ਜਾ ਸਭ ਸੇ ਬੜੇ ਨੇ ਲਿਖਦਿਆਂ ਲਿਖਦਿਆਂ ਵਾਲ ਨਾਰੇ ਤਕਬੀਰ ਨਾਰੇ ਰਿਸਾਲਾ ਸ਼ਾਇਰ ਅਹਿਲੇ ਸੁਨਨਾ ਨਾਸਰ ਹੁਸੈਨ ਸਾਹਿਬ ਚਿਸ਼ਤੀ ਨਾਰੇ ਰਿਸਾਲਾ ਉਲਮਾਏ ਅਹਿਲੇ ਸੁਨਨਾ ਫੈਜ਼ਾਨ ਕਰਮ ਹਜ਼ੂਰ ਗ਼ਜ਼ਾਲੀ ਜ਼ਮਾ ਮੇਰੇ ਆਕਾ ਮੇਰੇ ਮੌਲਾ ਦੀ ਸੂਰਤ ਕੈਸੀ ਹੋਵੇਗੀ ਮੇਰੇ ਮੌਲਾ ਮੇਰੇ ਆਕਾ ਦੀ ਸੂਰਤ ਕੈਸੀ ਹੋਵੇਗੀ ਅਜੋ ਦੁਸ਼ਮਣ ਦਾ ਵੀ ਦੁਸ਼ਮਣ ਨਹੀਂ ਮੁਹੱਬਤ ਕੈਸੀ ਹੋਵੇਗੀ ਜੋ ਦੁਸ਼ਮਣ ਦਾ ਵੀ ਦੁਸ਼ਮਣ ਨਹੀਂ ਮੁਹੱਬਤ ਕੈਸੀ ਹੋਵੇਗੀ ਜਮਾ ਦੀ ਅਣਛਣੀ ਰੋਟੀ ਜਮਾ ਦੀ ਅਣਛਣੀ ਰੋਟੀ ਤੇ ਤਾਰੇ ਲੈ ਗੁਜ਼ਾਰਾ ਸੀ ਉਹ ਸ਼ਹਿਨਸ਼ਾਹ ਦੀ ਜੇ ਸ਼ਾਨ ਹੈ ਹਕੂਮਤ ਕੈਸੀ ਹੋਵੇਗੀ ਸ਼ਹਿਨਸ਼ਾਹ ਦੀ ਜੇ ਸ਼ਾਨ ਹੈ ਸ਼ਹਿਨਸ਼ਾਹ ਦੀ ਜੇ ਸ਼ਾਨ ਹੈ ਹਕੂਮਤ ਬੋਲੋ ਯਾਰ ਸ਼ਹਿਨਸ਼ਾਹ ਦੀ ਜੇ ਸ਼ਾਨ ਹੈ ਪਰ ਨਹੀਂ ਤੁਹਾਡਾ ਮੇਰਾ ਤੇ ਇਸ ਖੁਰਾਕ ਦਾ ਆਦੀ ਥੋੜਾ ਹੈ ਮੈਂ ਤੁਹਾਨੂੰ ਤੁਹਾਡੀ ਖੁਰਾਕ ਬਦਲਾਣਾ ਚਾਹਦਾ ਥੋੜੀ ਜੀ ਬਦਲਣਾ ਮੈਂ ਹੁਣੇ ਬਦਲਣਾ ਹੈ ਕਿਉਂ ਨਹੀਂ ਨੁਸਖਾ ਵੀ ਹੁਣੇ ਦੇਣਾ ਹੈ ਪਿਲਾਣੇ ਵੀ ਹੁਣੇ ਖਿਲਾਣੇ ਵੀ ਹੁਣੇ ਤੋ ਜੋ ਕਰੋ ਕਿ ਤੇਰੇ ਚੁੰਮਣ ਕੇ ਕਦਮ ਬੁਲੰਦੀਆਂ ਨੂੰ ਚੁੰਮ ਕੇ ਆਪ ਦੇ ਕਦਮ ਬੁਲੰਦ ਹੋ ਜਾ ਤੇਰੇ ਚੁੰਮਣ ਕੇ ਕਦਮ ਬੁਲੰਦੀਆਂ ਨੂੰ ਚੁੰਮ ਕੇ ਆਪ ਦੇ ਕਦਮ ਬੁਲੰਦ ਹੋ ਜਾ ਉਹ ਸੌਦਾ ਨਵੀਂ ਨਾ ਅਕਲ ਦੁਕਾਨ ਤੋਂ ਸਿਰਫ ਸਜਣਾ ਇਸ਼ਕ ਪਸੰਦ ਹੋ ਜਾ ਨਾਸਿਰ ਸ਼ਾਹ ਜੋ ਕਹਿੰਦੀ ਹੈ ਕਦੇ ਦੁਨੀਆ ਪਰ ਨਹੀਂ ਨਹੀਂ ਸਿਰਫ ਆਪ ਦਾ ਤੂੰ ਪਾਬੰਦ ਹੋ ਜਾ ਓਏ ਕਾਣੇ ਸੁਣ ਸੁਣ ਹੋਇਆ ਬਿਮਾਰ ਫਿਰ ਮੈਂ ਆ ਜਾ ਨਾ ਸੁਣ ਕੇ ਸਿਹਤਮੰਦ ਹੋ ਜਾ ਗਾਣੇ ਸੁਣ ਸੁਣ ਹੋਇਆ ਬਿਮਾਰ ਫਿਰਨਾ ਹੈ ਗਾਣੇ ਸੁਣ ਸੁਣ ਹੋਇਆ ਬਿਮਾਰ ਫਿਰਨਾ ਹੈ ਆ ਜਾ ਨਾ ਸੁਣ ਕੇ ਪਰ ਮੁਕੜੀ ਤੇਰੇ ਅੱਖ ਨਹੀਂ ਆ ਦੇਖ ਲਿਖਦਿਆਂ ਲਿਖਦਿਆਂ ਵਾਲ ਲਿਖਦਿਆਂ ਲਿਖਦਿਆਂ ਵਾਲ ਲਿਖਦਿਆਂ ਲਿਖਦਿਆਂ ਵਾਲ ਆਏ ਕਥਾ ਜ਼ਰਾ ਫਰਮੇਸ਼ੀ ਜੀ ਮੈਂ ਸੁਣਾ ਲਵਾਂ ਕਿ ਨਬੀ ਕੀ ਨਾਤ ਪੜ੍ਹਤੇ ਹੈ ਨਬੀ ਕੀ ਨਾਤ ਪੜ੍ਹਤੇ ਹੈ ਇਬਾਦਤ ਹੋਤੀ ਜਾਤੀ ਹੈ ਕਿ ਆਕਾ ਕਾ ਕਰਮ ਅੱਲਾ ਕੀ ਰੌਣਕ ਹੋਤੀ ਜਾਤੀ ਹੈ ਬਿਹਮਦਿੱਲਾ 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 ਕਿ ਆਕਾ ਕੀ ਮੁਹੱਬਤ ਕਾ ਨਤੀਜਾ ਹੈ ਖੁਦਾ ਕੇ ਨੇਕ ਬੰਦੋ ਸੇ ਮੁਹੱਬਤ ਹੋਤੀ ਜਾਤੀ ਹੈ ਖੁਦਾ ਕੇ ਨੇਕ ਬੰਦੋ ਸੇ ਖੁਦਾ ਕੇ ਨੇਕ ਬੰਦੋ ਸੇ ਮੁਹੱਬਤ ਹੋਤੀ ਜਾਤੀ ਹੈ ਔਰ ਨਬੀ ਕੇ ਖੁਦਾ ਕੇ ਸ਼ਹਿਰ ਸੇ ਮੁਜਰਮ ਸਜ਼ਾ ਸੁਣ ਕਰ ਵਹਾਂ ਪਹੁੰਚੇ ਅਰੇ ਨਬੀ ਕੇ ਸ਼ਹਿਰ ਮੇ ਉਨਕੀ ਜ਼ਮਾਨਤ ਹੋਤੀ ਜਾਤੀ ਹੈ ਨਬੀ ਕੇ ਸ਼ਹਿਰ ਮੇ ਉਨਕੀ ਨਬੀ ਕੇ ਸ਼ਹਿਰ ਮੇ ਉਨਕੀ ਮੈਂ ਹਜ ਤੇ ਚੱਲਿਆ ਜਨਾਬ ਤੇ ਮੇਰੇ ਬੰਦਾ ਤੇ ਕਹਿ ਲਿਆ ਕਿ ਮੇਰੇ ਸਲਾਮ ਦੇ ਲਈ ਉੱਥੇ ਵਾਦਾ ਸਾਰੇ ਕਰ ਲੈਂਦੇ ਨੇ ਲੇਕਿਨ ਜਿਹਨਾਂ ਦੀ ਦਿਲ ਦੀ ਤਾਰ ਰਲ ਗਈ ਨਾ ਅੱਲਾ ਦੀ ਕਸਮ ਉੱਤੇ ਕੈਫੀਅਤ ਕੁਛ ਹੋਰ ਹੁੰਦੀ ਹੈ ਮੈਂ ਉਹ ਕੈਫੀਅਤ ਬਿਆਨ ਲੱਗਾ ਕੈਫੀਅਤ ਬਿਆਨ ਕਰਨ ਲੱਗਾ ਕਿ ਭੁੱਲ ਜਾਂਦੇ ਤਾਜਦਾਰ ਉੱਥੇ ਤਾਜਦਾਰੀਆਂ ਉੱਥੇ ਤਾਜਦਾਰੀਆਂ ਵੀ ਉੱਥੇ ਤਾਜਦਾਰੀਆਂ ਵੀ ਉੱਥੇ ਤਾਜਦਾਰੀਆਂ ਵਕਤ ਥੋੜਾ ਸਾਰੇ ਚਿਸ਼ਤੀ ਰੰਗ ਦੇਖ ਲਓ ਮੇਰੇ ਕੋਲ ਭੁੱਲ ਜਾਂਦੇ ਉੱਥੇ ਤਾਜਦਾਰ ਸਭ ਤਾਜੇਦਾਰ ਉੱਥੇ ਤਾਜੇਦਾਰੀਆਂ ਬਈ ਉੱਥੇ ਤਾਜੇਦਾਰੀਆਂ ਬਈ ਉੱਥੇ ਤਾਜੇਦਾਰ ਬਈ ਉੱਥੇ ਜਾ ਕੇ ਦੌਲਤਾਂ ਦਾ ਉੱਥੇ ਜਾ ਕੇ ਦੌਲਤਾਂ ਦਾ ਜੋਸ਼ ਕਦੋਂ ਰਹਿੰਦਾ ਹੈ ਯਾਰ ਖੱਡੋ ਕੀ ਕਹਿੰਦੇ ਨਾਸਰ ਉੱਥੇ ਸਾਨੂੰ ਯਾਦ ਰੱਖ ਲਈ ਬਈ ਉੱਥੇ ਜਾ ਕੇ ਆਪਣਾ ਵੀ ਹੋਸ਼ ਕਦੋਂ ਰਹਿੰਦਾ ਹੈ ਬਈ ਉੱਥੇ ਜਾ ਕੇ ਆਪਣਾ ਵੀ ਉੱਥੇ ਜਾ ਕੇ ਆਪਣਾ ਵੀ ਲੋਕੀ ਕਹਿੰਦੇ ਨਾਸਰ ਉੱਥੇ ਸਾਨੂੰ ਯਾਦ ਰੱਖ ਲਈ
ਹੁਣ ਤੁਹਾਨੂੰ ਨਵਾਂ ਕਲਾਮ ਸੁਣਾਣਾ ਜਿਹੜਾ ਕਿ ਕਿਤੇ ਵੀ ਨਹੀਂ ਪੜਿਆ ਮਲਕ ਸਾਹਿਬ ਬਤੌਰ ਖਾਸ ਤੁਹਾਡੇ ਵਾਸਤੇ ਜਰਾ ਸੁਣਨਾ ਕਿ ਉਲਮਾ ਨੂੰ ਤਾਂ ਕਿਨਾਂ ਦਾ ਹਾਲ ਪਤਾ ਹੈ ਆਪਾਂ ਇੱਕ ਦੂਸਰੇ ਸੌਦਾ ਕਰਨਾ ਹੁੰਦਾ ਹੈ ਪਰ ਜਰਾ ਤਵਜੋ ਕਰੋ ਮੈਂ ਤੁਹਾਡੇ ਵਾਸਤੇ ਇੱਕ ਨਵਾਂ ਕਲਾਮ ਲੈ ਕੇ ਆਇਆ ਜਰਾ ਸੁਣੋ ਤੇ ਮਜ਼ਾ ਲਵੋ ਜਰਾ ਕਲਾਮ ਸੁਣ ਕੇ ਇਨਸ਼ਾਅੱਲਾ ਮੇਰਾ ਖਿਆਲ ਹੈ ਤੁਹਾਨੂੰ ਬੜੀ ਦੇਰ ਤੱਕ ਗੱਲ ਪੁਰਾਣੀ ਔਰ ਰੁੱਖ ਵੇਖੋ ਮੈਂ ਉਸ ਕਿਹੜੇ ਰੁੱਖ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਸਿਰਫ ਤੁਹਾਨੂੰ ਜਨਾਬ ਇਹ ਵਿਖਾਉਣੀ ਹੈ ਤੇ ਜਰਾ ਤਵਜੋ ਕਰੋ ਵੀ ਮੇਰੇ ਆਕਾ ਤੇ ਉਤਰਿਆ ਕੁਰਾਨ ਬੋਲੋ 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 ਮੇਰੇ ਆਕਾ ਤੇ ਕੀ ਉਤਰਿਆ ਕੁਰਾਨ ਉਤਰਿਆ ਤੇ ਕਿਬਲਾ ਉਤਰਿਆ ਸਹੀ ਲੇਕਿਨ ਸਾਰੇ ਨਬੀ ਆਏ ਤੇ ਸਾਰੇ ਆਪਣਾ ਕਲਾਮ ਨਾਲ ਲੈ ਕੇ ਆਏ ਸਾਰੇ ਆਪਣਾ ਕਲਾਮ ਤੇ ਕਿਤਾਬਾਂ ਦੇਖੋ ਨਾ ਈਸਾ ਅਲੈਹਿਸ ਸਲਾਮ ਦੇ ਕੁਰਾਨ ਚ ਹੈ ਵਜਾਲੀ ਨਬੀਆ ਨਾਲ ਕਿਤਾਬ ਦਾ ਜ਼ਿਕਰ ਮੈਂ ਕਿਤਾਬ ਵੀ ਲੈ ਕੇ ਆਇਆ ਤੇ ਆਪਣੀ ਮੈਂ ਨਬੀ ਵੀ ਬਣ ਕੇ ਆਇਆ ਜਰਾ ਸੁਣੋ ਹੁਣ ਮੈਂ ਤੁਹਾਨੂੰ ਗੱਲ ਜੀ ਸੁਣਾਉਣ ਲੱਗਾ ਤੁਹਾਡੇ ਵਾਸਤੇ ਨਬੀ ਹੈ ਬਾਰੇ ਸ਼ਾਇਦ ਤੁਸੀਂ ਸੁਣੀ ਹੋਏਗੀ ਉਲਮਾ ਕੋਲੋਂ ਸ਼ਾਇਦ ਕੋਲ ਸ਼ਾਇਦ ਪੂਰੀ ਨਜ਼ਰ ਨੂੰ ਸੁਣੀ ਹੋਵੇ ਕਿ ਇੱਕੋ ਹੀ ਤੇ ਨੁਕਤਾ ਹੈ ਵਾਜ਼ੇ ਅੱਜ ਕਰਨਾ ਇੱਕੋ ਹੀ ਤੇ ਨੁਕਤਾ ਹੈ ਵਾਜ਼ੇ ਅੱਜ ਕਰਨਾ ਸੁਣ ਕੇ ਹੈ ਦਿਲ ਇਹਨਾਂ ਆਸ਼ਕਾਂ ਦਾ ਠਰਨਾ ਠਰਨਾ ਵੀ ਠਰਨਾ ਠਰਨਾ जदो मेरा सोना ऐसी दुनिया ते चलिया सुन जदो वड्डे किते तारी उत्ते जांदे ने भई उन्हां दा समान ते गुलाम ही उठांदे ने सुन जदो वड्डे किते तारे उत्ते जांदे ने उन्हां दा समान ते गुलाम ही उठांदे ने मैं भी फरमाया जो किताब तेरी पई है आवेगा ए लेके जिब्रील कादे लई है फरमाया जो किताब तेरी पई है किताब जो फड़ाई नहीं मौला क्यों फरमाया चंद सी मैं इदिया वफावां वेख वेख के जोड़ा है ता इदिया अदावां वेख वेख के अदाव जोड़ा है ता इदिया जोड़ा है चाहदिया अदावा वेख वेख के और जदों भी अदावा का दीवान बन जाएगा ना सिर्फ वेख